फिर लड़ाई थोड़े खानदान से कितों शुरू हुई है? महाराजा रणजीत सिंह दे साडे पिंड नानके सी मजिठे। हाँ, आ प्रॉपर्टी जिहड़े आ साडा 5000 स्क्वेयर फुट, इत्थे फुट चलदे गज नहीं चलदे, ते ये 1200 तो भी घट 1190 रुपए की खरीद आ। जदों महाराजा रणजीत सिंह दा राज टुटा ना, ठीक है, उदों इन्हां दे जिहड़े विक्रम सिंह दे फोर फादर सी ना, ओके, उन्हां नूं काले पाणी की सज़ा हुई। जे पंजाब वाले ये सोचण भी अं खालिस्तान बढ़ा लाँगे तो साढ़े को आने तो नहीं आने, ये अपनी दुनिया वसाई है, मुश्किल है, कोई छड़े कोई विरला ही छड़े, नहीं तो नहीं छड़े। ये ऑन रिकॉर्ड भी है, भगवंत मान ने भी मेहना मारे भी ताड़े करे जिहड़ा हैगा जनरल डायर ने रोटी की है, गल हैगी है तुहाडे परिवार को पता से एक पोलीटिकल लड़ाई है। देखो जी, वो बहुत वड्डी पार्टी है, अहीं नॉर्मल जट हैं। अच्छा, अहीं उन्हां दा मुकाबला नहीं कर सकते, तो इस करके वो अपने था कुछ नहीं, अपने था कुछ मतलब कि आने जाने है नहीं। हाँ, तो तुम कहने जो उत्थे लोगों से वंडिया पाए ने पर गवर्नमेंट वंडिया नहीं, गवर्नमेंट उत्थे जो इलेक्शन होंगे पता नहीं लगता भी इलेक्शन कदों आ, इदा मजारे नहीं जिदा गली गली दे झंडे लाते रौला पाओ जलूस कढ़ो। मैं हुण मैं उहदा नाम ही नहीं लैंदा, मैं लैणा चंगा नहीं भी कल कोई आखे भी ना को लैंदा, भाई उदों तो ही मेरे दिमाग च आउंदा ही भी ये सिस्टम जिहड़ा प्री प्लैन आ। तुसीं ये दसो 8000 बंदा या 800 बंदा चारे बन्ने घेरा पाया होवे बाहर च बाह पा के, तो बंदा उत्थों कित्थों निकल जूगा? मतलब कि सरदार दयाल सिंह तो मतलब कि बहुत इंटलैक्चुअल बंदे होने क्योंकि उन्होंने पता से बैंक सिस्टम भी चाहिए। हाँ, वो तो बाद आप एजुकेशन सिस्टम भी चाहिए, तो करके उन्हें कॉलेज भी बनाए है ना। हाँ, तो अज दयाल सिंह की औलाद कौन है? सत श्री अकाल दोस्तों, मैं गुरप्रीत कोटली, तो अज तुहानू जिहड़ा हैगा मजीठिया परिवार के बारे जिहड़ा हैगा मजीठिया खानदान के जिहड़े उन्होंने आप कहिए वंश के विचों ने सरदार हरविंदर सिंह जी मजीठिया, उन्होंने तो आप जानकारी लवेंगे भी किस तरह जिहड़ा हैगा आप गल कर गए मजीठिया खानदान जिहड़ा आप सिखर से अज भी, क्योंकि देखा जाए तो खुद बादल परिवार नाल भी उन्होंने रिश्तेदारी है, क्योंकि हरसिमरत कौर बादल ने विक्रम मजीठिया लगभग सारे जानते हैं, उसके बाद विक्रम मजीठिया के विरोध च भी लाली मजीठिया खड़े होंगे आम आदमी पार्टी तो, उस बाद परिवारों के भी आप कहिए जो दो परिवारों के पोलीटिकल लड़ाई है कि यह खानदानी भी ली है, होर यह भी है कि यार वो टाइमों के जिमें इल्जाम लगते हैं कि मजीठिया खानदान ने जोड़ा है जनरल डायर रोटी की किने की, एक सब तो वही गल है मजीठिया खानदान ही है जिन्होंने आप कहिए बहुत ज़्यादा इंस्टीट्यूशन बनाए जिमें आप कहिए खालसा कॉलेज अमृतसर, तो उदो बिना होर। सत श्री अकाल जी। सत श्री अकाल जी। जिवें तुसीं जिहड़ा मजीठिया परिवार नूं बिलोंग करदे हो ना सर, हाँ जी, ते इह मजीठिया मतलब तुसीं दस सकदे हो पहलां मजीठिया इक वंश है जां इह सरनेम है? नहीं, मजीठिया ते सरनेम ते साडा शेरगिल आ। अच्छा, शेरगिल। हाँ, ते मजीठा पिंड होण करके सारे मजीठिया मजीठिया ही कहिंदे आ, कहिंदे ने। तो जिवें मान लो जिहड़ा हैगा पहलां तां आपां गल करांगे इंस्टीट्यूशन दी, जिहड़े खालसा कॉलेज बनाए है इह जां होर किहड़े किहड़े कॉलेज आ जिहड़े मजीठिया परिवार ने बनाए है? खालसा कॉलेज लाहौर, खालसा कॉलेज अमृतसर, दयाल सिंह कॉलेज दिल्ली, ते ट्रिब्यून अखबार, फिर इन्हां ने जिहड़ी आ पंजाब नैशनल बैंक ਉਹ ਵੀ ਇਹਨਾਂ ਦੀ ਸਥਾਪਿਤ ਕੀਤੀ ਹੋਈ ਹੈ ਸਰਦਾਰ ਦਿਆਲ ਸਿੰਘ ਦੀ। ਮਤਲਬ ਕਿ ਜਿਹੜੇ ਸਰਦਾਰ ਦਿਆਲ ਸਿੰਘ ਹੈ ਉਹਨਾਂ ਵੱਲੋਂ ਜਿਹੜਾ ਇਹ ਸਾਰੀਆਂ ਜਿਹੜੀਆਂ ਇੰਸਟੀਟਿਊਸ਼ਨਾਂ ਸਥਾਪਿਤ ਕੀਤੀਆਂ, ਮਤਲਬ ਕਿ ਸਰਦਾਰ ਦਿਆਲ ਸਿੰਘ ਤਾਂ ਮਤਲਬ ਕਿ ਬਹੁਤ ਇੰਟਲੈਕਚੁਅਲ ਬੰਦੇ ਹੋਣੇ ਕਿਉਂਕਿ ਉਹਨਾਂ ਨੂੰ ਪਤਾ ਸੀ ਬੈਂਕ ਸਿਸਟਮ ਵੀ ਚਾਹੀਦਾ, ਉਹ ਤੋਂ ਬਾਅਦ ਆਪਾਂ ਕਹੀਏ ਐਜੂਕੇਸ਼ਨ ਸਿਸਟਮ ਵੀ ਚਾਹੀਦਾ, ਤਾਂ ਕਰਕੇ ਉਹਨੇ ਕਾਲਜ ਵੀ ਬਣਾਏ ਹੈ ਨਾ। ਅਤੇ ਅੱਜ ਦਿਆਲ ਸਿੰਘ ਦੀ ਔਲਾਦ ਕੌਣ ਹੈ? ਨਹੀਂ, ਉਹਨਾਂ ਦੇ ਪਰਿਵਾਰ 'ਚੋਂ ਕੋਈ ਨਹੀਂ, ਕਿਉਂਕਿ ਦਿਆਲ ਸਿੰਘ ਮਜੀਠੀਆ ਦਾ ਅੱਗੇ ਵੰਸ਼ ਨਹੀਂ ਚੱਲਿਆ, ਮਤਲਬ ਉਹ ਬੇਔਲਾਦ ਸੀ। ਉਹ ਬੇਔਲਾਦ ਹੋ ਗਏ ਸੀ। ਅਤੇ ਫਿਰ ਜਿਹੜੇ ਮੰਨ ਲਓ ਅੱਜ ਜਿਹੜੇ ਤੁਹਾਡੇ ਆਉਂਦੇ ਆ, ਮੰਨ ਲਓ ਹੁਣ ਆਪਾਂ ਅੱਗੇ ਦੇਖਿਆ ਜਾਵੇ ਤਾਂ ਵਿਕਰਮ ਮਜੀਠੀਆ ਜਾਂ ਹਰਸਿਮਰਤ ਕੌਰ ਬਾਦਲ, ਇਹ ਦੋਨੇ ਭੈਣ ਭਰਾ ਨੇ ਹੈ ਨਾ, ਤਾਂ ਇਹਨਾਂ ਦਾ ਵੰਸ਼ ਇੱਕ ਲਾਲੀ ਮਜੀਠੀਆ ਦਾ ਵੰਸ਼, ਕਿਉਂਕਿ ਇਹ ਲੜਾਈ ਹੈ, ਫਿਰ ਲੜਾਈ ਤੁਹਾਡੇ ਖਾਨਦਾਨ 'ਚ ਕਿੱਥੋਂ ਸ਼ੁਰੂ ਹੋਈ ਹੈ ਸਾਰੀ? ਨਹੀਂ, ਲੜਾਈ ਨਹੀਂ, ਇਹ ਤਾਂ ਪੋਲੀਟੀਕਲ ਲੜਾਈ ਹੈ, ਉੱਦਾਂ ਦੇ ਆਪਸੀ ਵਿਚਾਰ ਨਹੀਂ ਮਿਲਦੇ। ਅੱਛਾ, ਅਤੇ ਇਸ ਕਰਕੇ ਲਾਲੀ ਮਜੀਠੀਆ ਸਾਡਾ ਕਲੋਜ਼ ਪਰਿਵਾਰ ਆ, ਉਹ ਹਟ ਕੇ ਪਰਿਵਾਰ ਹੈ, ਵੰਸ਼ ਦੇ ਵਿੱਚੋਂ ਆ, ਵੰਸ਼ ਦੇ ਪਰਿਵਾਰ, ਦਾਦੇ ਪੜਦਾਦੇ ਸੇਮ। ਹਾਂ, ਦਾਦੇ ਪੜਦਾਦੇ ਸੇਮ ਨੇ, ਉਹਨਾਂ ਦੇ ਜਿਹੜੇ ਫੋਰ ਫਾਦਰ ਸੀ ਉਹ ਅੱਡ ਹੋ ਗਏ, ਸਾਡੇ ਫੋਰ ਫਾਦਰ ਅੱਡ ਸੀ, ਅਸੀਂ ਉਹਨਾਂ 'ਚੋਂ, ਉਹ ਉਹਨਾਂ 'ਚੋਂ, ਇਸ ਤਰ੍ਹਾਂ ਕਰਕੇ। ਅਤੇ ਮਹਾਰਾਜਾ ਰਣਜੀਤ ਸਿੰਘ ਜਦੋਂ ਰਾਜ ਆਉਂਦਾ ਹੈ ਨਾ, ਉਦੋਂ ਮਜੀਠਿਆ ਖਾਨਦਾਨ ਉਦੋਂ ਮੈਨੂੰ ਲੱਗਦਾ ਚੜ੍ਹਤਾ ਸੀਗਾ, ਉਦੋਂ ਮੰਨ ਲਓ ਉਹ ਟਾਈਮ ਦੇ ਵਿੱਚ, ਤਾਂ ਉਦੋਂ ਤੁਹਾਡਾ ਮਹਾਰਾਜਾ ਰਣਜੀਤ ਸਿੰਘ ਨਾਲ ਕੀ ਰਿਸ਼ਤਾ ਸੀ? ਮਹਾਰਾਜਾ ਰਣਜੀਤ ਸਿੰਘ ਦੇ ਸਾਡੇ ਪਿੰਡ ਨਾਨਕੇ ਸੀ ਮਜੀਠੇ। ਹਾਂ, ਮਤਲਬ ਫਾਦਰ, ਉਹਨਾਂ ਦਾ ਫਾਦਰ ਸਾਹਿਬ ਤੁਹਾਡੇ ਪਿੰਡ ਵਿਆਹਿਆ ਸੀ? ਵਿਆਹਿਆ ਸੀ। ਠੀਕ ਆ,
ਮਤਲਬ ਇਹ ਤੁਹਾਡਾ ਫਿਰ ਉਸ ਤੋਂ ਬਾਅਦ ਜਰਨੈਲ ਵੀ ਸੀਗੇ ਜਾਂ ਉਹਨਾਂ ਦੇ ਜਰਨੈਲ ਫਿਰ ਉਹ ਵਜ਼ੀਰੀਆਂ ਸੀਗੀਆਂ ਤੁਹਾਡੇ ਕੋਲ ਉਹ ਵਜ਼ੀਰੀ ਉਹੀ ਸਰਦਾਰ ਲਹਿਣਾ ਸਿੰਘ ਕੋ ਆਈ ਅੱਛਾ ਅਤੇ ਦੂਜਿਆਂ ਕੋ ਨਹੀਂ ਆਈ ਅਤੇ ਲਹਿਣਾ ਸਿੰਘ ਦੇ ਬਾਅਦ 'ਚ ਦਿਆਲ ਸਿੰਘ ਹੋਏ ਉਹ ਬੇਔਲਾ ਚਲੇ ਗਏ ਅਤੇ ਅਸੀਂ ਉਹਨਾਂ ਦੇ ਸਰਦਾਰ ਲਹਿਣਾ ਸਿੰਘ ਦੇ ਜਿਹੜਾ ਭਰਾ ਸੀ ਬਹਾਰਾ ਸਿੰਘ ਫਿਰ ਉਹ ਲੈਣ ਤੁਰੀ ਠੀਕ ਹੈ ਉਸ ਲੈਣ 'ਚੋਂ ਫਿਰ ਗਾਂ ਅਸੀਂ ਇੱਥੋਂ ਤੱਕ ਆਏ ਅਤੇ ਜਿਹੜੇ ਮੈਨੂੰ ਅੱਜ ਤੁਹਾਡੇ ਕੋਲ ਤੁਹਾਡੇ ਪਰਿਵਾਰ ਕੋਲ ਕਿੰਨੀ ਜ਼ਮੀਨ ਹੈ ਮੰਨ ਲਓ ਆਪਾਂ ਗੱਲ ਕਰੀਏ ਪਰਿਵਾਰ ਕੋਲ ਹਾਂ ਨਹੀਂ ਤੁਹਾਡੇ ਕੋਲ ਮਤਲਬ ਕਿਉਂਕਿ ਹੁਣ ਤੁਸੀਂ ਅੱਜ ਮੱਧ ਪ੍ਰਦੇਸ਼ 'ਚ ਬੈਠੇ ਹੋ ਹੈ ਨਾ ਆਪਾਂ ਐਮਪੀ ਬੈਠੇ ਹਾਂ ਤੁਸੀਂ ਫਿਰ ਮੰਨ ਲਓ ਪੰਜਾਬ ਕਿਉਂ ਛੱਡਿਆ ਇੱਧਰ ਕਿਉਂ ਵਸੇ ਸਾਰੀਆਂ ਚੀਜ਼ਾਂ ਤੁਸੀਂ ਪੋਲੀਟੀਕਲ ਸਿਸਟਮ ਦੇ ਵਿੱਚ ਤੁਸੀਂ ਕਿਉਂ ਨਹੀਂ ਇਨਵੋਲਵ ਅੱਜ ਐਕਟਿਵ ਪੋਲੀਟੀਕਲੀ ਚਲੋ ਬਾਕੀ ਪਰਿਵਾਰ ਤਾਂ ਕਰਦੇ ਇਹਦੇ 'ਚ ਕਿਉਂ ਨਹੀਂ ਪੋਲੀਟੀਕਲ ਸਿਸਟਮ ਦੇ ਵਿੱਚ ਨਾ ਤਾਂ ਸਾਡੇ ਪਿਤਾ ਜੀ ਐਕਟਿਵ ਹੋਏ ਓਕੇ ਨਾ ਸਾਡੇ ਦਾਦਾ ਜੀ ਹੋਏ ਅਤੇ ਨਾ ਸਾਡਾ ਕੋਈ ਇੰਟਰਸਟ ਹੋਇਆ ਅਸੀਂ ਸਿਰਫ ਕਿਉਂਕਿ ਲਾਲੀ ਅਤੇ ਜੱਗਾ ਮਜੀਠਾ ਮੇਰੇ ਕਲੋਜ਼ ਫੈਮਿਲੀ ਆ ਅਤੇ ਕਲੋਜ਼ ਫੈਮਿਲੀ ਦੇ ਨਾਲ ਖੜੇ ਹਾਂ ਠੀਕ ਹੈ ਅਤੇ ਫਿਰ ਤੁਸੀਂ ਇੱਧਰ ਮੈਂ ਇਹ ਪੁੱਛਣਾ ਚਾਹੁੰਦਾ ਵੀ ਕੀ ਹੁਣ ਜਿਹੜਾ ਹੈਗਾ ਇੱਧਰ ਕਿੱਦਾਂ ਆਏ ਹਾਂ ਇੱਧਰ ਕਿੱਦਾਂ ਆਏ ਮਤਲਬ ਐਮਪੀ ਦੇ ਵਿੱਚ ਐਮਪੀ ਦੇ ਵਿੱਚ ਦੇਖੋ ਜੀ ਉਹਨਾਂ ਸਮਿਆਂ ਦੇ ਵਿੱਚ ਜਦੋਂ ਬਟਵਾਰਾ ਹੋਇਆ ਸੀ ਕੁਛ ਸਾਡੇ ਬਜ਼ੁਰਗਾਂ ਦੇ ਮਨ 'ਚ ਜੋ ਵੀ ਆਇਆ ਹੋਵੇ ਆਪਾਂ ਨਹੀਂ ਜਾਣਦੇ ਉੱਥੇ ਵੀ ਸਾਡੀ ਖੇਤੀ ਉਦੋਂ ਵੀ ਸੀ ਅਤੇ ਅੱਜ ਵੀ ਆ ਉਦੋਂ ਨੂੰ ਵਧੀ ਆ ਇੱਥੇ ਆਣ ਕੇ ਸਰਦਾਰ ਤੇਜਾ ਸਿੰਘ ਸੀਗੇ ਰਾਮਗੜੀਆ ਸਿੰਘ ਸੀਗੇ ਉਹਨਾਂ ਦਾ ਇੱਥੇ 1944 'ਚ ਠੇਕਾ ਚੱਲਦਾ ਸੀ ਠੇਕਾ ਸੀਗਾ ਸਟੋਪ ਡੈਮ ਬਣਾਉਣ ਦਾ ਹਰਸੀ ਬੰਡੇ ਦਾ ਠੀਕ ਹੈ ਉਹਦੇ 'ਚ ਮਿੱਟੀ ਦਾ ਠੇਕਾ ਉਹਨਾਂ ਦਾ ਸੀ ਮਤਲਬ ਜਿਹੜਾ ਮਿੱਟੀ ਦਾ ਜਿਹੜਾ ਆਪਾਂ ਮਿੱਟੀ ਦੀ ਜਿਹੜੀ ਡਾਟ ਬਣਾਉਣੀ ਸੀ ਉਹਨਾਂ ਦਾ ਠੇਕਾ ਸੀ ਠੀਕ ਆ ਉਹਨਾਂ ਨੇ ਤੁਹਾਨੂੰ ਰਿਕਮੈਂਡ ਕੀਤਾ ਵੀ ਇੱਧਰਲੇ ਪਾਸੇ ਜ਼ਮੀਨਾਂ ਵਗੈਰਾ ਲੱਗੀ ਸਾਡੇ ਪਿਤਾ ਜੀ ਨੂੰ ਉਹਨਾਂ ਨੇ ਰਿਕਮੈਂਡ ਕੀਤਾ ਵੀ ਏਰੀਆ ਵਧੀਆ ਨਹਿਰਾਂ ਨਿਕਲਣਗੀਆਂ ਨੇ ਜ਼ਮੀਨ ਉਪਜਾਊ ਆ ਇੱਧਰ ਆਓ ਕਿੰਨੇ ਉਦੋਂ ਆਏ ਮੰਨ ਲਓ ਹੁਣ ਤੁਸੀਂ ਆਪਾਂ ਡਬਰਾ ਸ਼ਹਿਰ 'ਚ ਬੈਠੇ ਸ਼ਹਿਰ ਦੀ ਪ੍ਰੋਪਰਟੀ ਹੈ ਕਿੰਨੇ ਰੁਪਏ ਉਹਨੂੰ ਲਈ ਸੀ ਜਿੱਥੇ ਆਪਾਂ ਹੁਣ ਬੈਠੇ ਹਾਂ ਆਹ ਪ੍ਰੋਪਰਟੀ ਜਿਹੜਾ ਸਾਡਾ 5,000 ਸਕੁਅਰ ਫੁੱਟ ਇੱਥੇ ਫੁੱਟ ਚੱਲਦੇ ਗਜ਼ ਨਹੀਂ ਚੱਲਦੇ ਅਤੇ ਇਹ 1200 ਤੋਂ ਵੀ ਘੱਟ 1190 ਰੁਪਏ ਦੀ ਖਰੀਦ ਆ 1190 ਰੁਪਏ ਦੇ ਵਿੱਚ ਉਦੋਂ 5,000 ਸਕੁਅਰ ਫੁੱਟ ਸ਼ਹਿਰ ਦਾ ਇਲਾਕਾ ਆ ਗਿਆ ਇਹ ਸ਼ਹਿਰ ਦਾ ਪਲੋਟ ਸੀ ਸ਼ਹਿਰ ਦਾ ਗਿਆ ਅਤੇ ਹੁਣ ਜੇ ਆਪਾਂ ਗੱਲ ਕਰੀਏ ਵੀ ਇੱਕ ਤੁਸੀਂ ਹੁਣ ਤੁਹਾਡੇ ਕੋਲ ਟੋਟਲ ਪ੍ਰੋਪਰਟੀ ਆ ਜਿਹੜੀ ਮਤਲਬ ਪੰਜਾਬ ਦੇ ਵਿੱਚ ਵੀ ਜ਼ਮੀਨ ਹੈਗੀ ਤੁਹਾਡੀ ਅਤੇ ਇੱਥੇ ਪੰਜਾਬ ਵੀ ਹੈਗੀ ਕੁੱਲ ਕਿੰਨੀ ਤੁਹਾਡੇ ਕੋਲ ਆਪਦੇ ਕੋਲ ਪਰਸਨਲੀ ਕਿੰਨੀ ਜ਼ਮੀਨ ਹੈਗੀ ਆ ਹੁਣ ਦੇਖੋ ਇੱਥੋਂ ਜਿਹੜੀ ਇੱਥੇ ਸਾਡੀ ਖੇਤੀ ਦੀ ਪੈਲੀ ਆ ਉਹ ਵੀ ਸਾਡੀ ਪਲੋਟਿੰਗ 'ਚ ਆ ਸ਼ਹਿਰੀ ਪ੍ਰੋਪਰਟੀ ਸਾਡੇ ਬਜ਼ੁਰਗਾਂ ਨੇ ਬੜੀ ਸੋਚ ਸਮਝ ਕੇ ਜਾਇਦਾਦ ਬਣਾਈ ਅਤੇ ਮਤਲਬ ਪਿੰਡ ਕਿੰਨੀ ਆ ਚਲੋ ਪਿੰਡ ਮੰਨ ਲਓ ਜੱਦੀ ਜਾਇਦਾਦ ਕਿੰਨੀ ਜੱਦੀ ਜਾਇਦਾਦ ਸਾਡੇ ਕੋਲ 76 ਕਿੱਲੇ ਪੈਲੀ ਆ 76 ਕਿੱਲੇ ਦੇਖਿਆ ਜੀ 76 ਕਿੱਲੇ ਪੈਲੀ ਇੱਕ ਆਮ ਪਿੰਡਾਂ ਦੇ ਵਿੱਚ ਕਿਸਾਨ ਦੀ ਹੁੰਦੀ ਹੈ ਅਤੇ ਪਰ ਜਿਵੇਂ ਆਪਾਂ ਗੱਲ ਕਰੀਏ ਦੂਸਰੇ ਪਾਸੇ ਜਿਹੜੇ ਬਿਕਰਮ ਮਜੀਠੀਏ ਵਰਗੇ ਆ ਉਹ ਤਾਂ ਐਡੇ ਰਾਈਸ ਹੋ ਗਏ ਮੰਨ ਲਓ ਉਸੇ ਖਾਨਦਾਨ ਦੇ ਵਿੱਚ ਆਪਾਂ ਕਹੀਏ ਇੱਕ ਤਾਂ ਦਰਮਿਆਨੇ ਰਹਿ ਗਏ ਅਤੇ ਇੱਕ ਉਹਦਾ ਕੀ ਕਾਰਨ ਹੋ ਸਕਦਾ ਤੁਹਾਡੇ ਸਾਹਮਣੇ ਕੀ ਕਾਰਨ ਸੀਗਾ ਉਹਦਾ ਕਾਰਨ ਤਾਂ ਬੜਾ ਲੰਬਾ ਚੌੜਾ ਜੀ ਵੈਸੇ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਟੁੱਟਾ ਨਾ ਠੀਕ ਹੈ ਉਦੋਂ ਇਹਨਾਂ ਦੇ ਜਿਹੜੇ ਵਿਕਰਮ ਸਿੰਘ ਦੇ ਫੋਰ ਫਾਦਰ ਸੀ ਨਾ ਓਕੇ ਉਹਨਾਂ ਨੂੰ ਕਾਲੇ ਪਾਣੀ ਦੀ ਸਜ਼ਾ ਹੋਈ ਫਿਰ ਉਹਨਾਂ ਦੇ ਮਨ ਦੇ ਵਿੱਚ ਜੋ ਵੀ ਬਦਲਾਵ ਆਇਆ ਉਹਨਾਂ ਨੇ ਫਿਰ ਆਪਣੇ ਆਪ ਨੂੰ ਚੇਂਜ ਕੀਤਾ ਇੱਧਰੋਂ ਅੰਗਰੇਜ਼ ਗੌਰਮੈਂਟ ਕਹਿੰਦੀ ਸੀ ਵੀ ਗੋਰਖਪੁਰ ਸਟੇਟ ਸਾਡੇ ਕੋਲ ਨਹੀਂ ਜਿੱਤੀ ਜਾਂਦੀ ਅਤੇ ਸਾਨੂੰ ਉਹ ਜਿੱਤ ਕੇ ਦਿਓ ਉਹਨਾਂ ਨੇ ਉਹ ਜਿੱਤ ਕੇ ਦਿੱਤੀ ਉਹਨਾਂ ਨੂੰ ਗੋਰਖਪੁਰ ਜਿਹੜਾ ਯੂਪੀ ਦਾ ਯੂਪੀ ਦਾ ਅੱਛਾ ਉਹਦੇ 'ਚ ਫਿਰ ਉਹਨਾਂ ਨੇ ਕਾਫੀ ਜਗ੍ਹਾ ਉਹਨਾਂ ਨੂੰ ਦਿੱਤੀ ਮਤਲਬ ਮਜੀਠੀਆ ਜਿਹੜਾ ਬਿਕਰਮ ਮਜੀਠੀਆ ਦੇ ਖਾਨਦਾਨ ਇੱਕ ਤਰ੍ਹਾਂ ਦਾ ਵੱਡਾ ਮੇਰੇ ਖਿਆਲ ਉਹਨਾਂ ਦਾ ਨਾਂ ਸਰਦਾਰ ਸੂਰਤ ਸਿੰਘ ਸੀਗਾ ਇੱਦਾਂ ਕਰਕੇ ਠੀਕ ਹੈ ਮਤਲਬ ਜਿਹੜਾ ਵੀ ਤੁਸੀਂ ਕਹਿੰਦੇ ਵੀ ਪਹਿਲਾਂ ਜਦੋਂ 1849 'ਚ ਸਿੱਖ ਰਾਜ ਗਿਆ ਉਦੋਂ ਬਾਅਦ ਉਹ ਕੈਦ ਕੀਤੇ ਗਏ ਉਹਨਾਂ ਨੂੰ ਕਾਲੇ ਪਾਣੀ ਭੇਜਤਾ ਕਾਲੇ ਪਾਣੀ ਤੋਂ ਬਾਅਦ ਫਿਰ ਉਹ ਅੰਗਰੇਜ਼ਾਂ ਵਾਸਤੇ ਕੰਮ ਕਰਨਾ ਉਹਨਾਂ ਨੇ ਸ਼ੁਰੂ ਕਰਤਾ ਮੋਟੇ ਤੌਰ 'ਤੇ ਸਮੇਂ ਦੇਖੀ ਉਹਨਾਂ ਨੇ ਆਪਣੇ ਆਪ ਨੂੰ ਚੇਂਜ ਕੀਤਾ ਅਤੇ ਇੱਕ ਇਹ ਗੱਲ ਕਹਿੰਦੇ ਆ ਵੀ ਜਿਹੜਾ ਹੈਗਾ ਬਿਕਰਮ ਮਜੀਠੀਆ ਦੇ ਮੰਨ ਲਓ ਫੋਰ ਫਾਦਰ ਨੇ ਕਹਿੰਦੇ ਇਹ ਔਨ ਰਿਕਾਰਡ ਵੀ ਆ ਭਗਵੰਤ ਮਾਨ ਨੇ ਮਿਹਣਾ ਮਾਰਿਆ ਵੀ ਤੁਹਾਡੇ ਘਰੇ ਜਿਹੜਾ ਹੈਗਾ ਜਨਰਲ ਡਾਇਰ ਨੇ ਰੋਟੀ ਕੀਤੀ ਹੈ ਗੱਲ ਹੈਗੀ ਹੈ ਤੁਹਾਡੇ ਪਰਿਵਾਰ ਨੂੰ ਪਤਾ ਸੀ ਅਤੇ ਇੱਕ ਪੋਲੀਟੀਕਲ ਲੜਾਈ ਹੈ ਦੇਖੋ ਜੀ ਸੁਣਦੇ ਤਾਂ ਇਹੋ ਹੀ ਆ ਮਤਲਬ ਤੁਸੀਂ ਕਹਿਣਾ ਨਹੀਂ ਚਾਹੁੰਦੇ ਕਹਿਣਾ ਨਹੀਂ ਚਾਹੁੰਦੇ ਸੁਣਦੇ ਤਾਂ ਇਹੋ ਹੀ ਆ ਅੱਗੇ ਰੱਬ ਜਾਣੇ ਕੀ ਸੱਚ ਹੈ ਕੀ ਝੂਠਿਆ ਮੈਂ ਤਾਂ ਉਸ ਵੇਲੇ ਆਈ ਨਹੀਂ ਸੀ ਮਤਲਬ ਥੋੜੇ ਕਹਾਣੀਆਂ ਦਾ ਕਹਾਣੀਆਂ ਦੇ ਵਿੱਚ ਹੈਗਾ ਵੀ ਇਹ ਮਤਲਬ ਇਹ ਜਰਨਲ ਡਾਇਰ ਨਾਲ ਮਿਲੇ ਹੋਏ ਸੀਗੇ ਇੱਕ ਤਰ੍ਹਾਂ ਦੇ ਮਤਲਬ ਅੰਗਰੇਜ਼ਾਂ ਨਾਲ ਮਿਲੇ ਹੋਏ ਸੀਗੇ ਤੁਹਾਡਾ ਮੈਨੂੰ ਸਿੱਧੇ ਤੌਰ 'ਤੇ ਮੋਟੇ ਦੱਸੋ ਵੀ ਤੁਹਾਡਾ ਹੁਣ ਬਿਕਰਮ ਮਜੀਠੀਆ ਜਾਂ ਹਰਸਿਮਰਤ ਬਾਦਲ ਚਲੋ ਇੱਕੋ ਪਰਿਵਾਰ ਹੈ ਤੁਹਾਡਾ ਆਉਣ ਜਾਣ ਹੈਗਾ ਅਤੇ ਵਿਆਹ ਸ਼ਾਦੀਆਂ 'ਚ ਇਕੱਠੇ ਹੁੰਦੇ ਹੋਊਗੇ ਨਹੀਂ ਦੇਖੋ ਜੀ ਉਹ ਬਹੁਤ ਵੱਡੀ ਪਾਰਟੀ ਆ ਅਸੀਂ ਨੋਰਮਲ ਜੱਟ ਹਾਂ ਅੱਛਾ ਅਸੀਂ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ ਅਤੇ ਇਸ ਕਰਕੇ ਉਹ ਆਪਣੇ ਥਾਂ ਕੁਛ ਨਹੀਂ ਆਪਣੇ ਥਾਂ ਕੁਛ ਨਹੀਂ ਮਤਲਬ ਕਿ ਆਉਣ ਜਾਣ ਹੈ ਨਹੀਂ ਹੁਣ ਨਹੀਂ ਉਹਦਾ ਵਿਕਰਮ ਬਾਈ ਫੇਸ ਮੈਨੂੰ ਜਾਣਦਾ ਮੈਂ ਉਹਨੂੰ ਜਾਣਦਾ
ਤੇ ਇਸ ਕਰਕੇ ਪਰ ਕਿਉਂਕਿ ਉਹ ਮਜੀਠੇ ਹਲਕੇ ਤੋਂ ਇਲੈਕਸ਼ਨ ਲੜਦੇ ਰਹੇ ਆ MLA ਆ ਵਜ਼ੀਰ ਆ ਸਭ ਕੁਝ ਆ ਨਹੀਂ ਜਦੋਂ ਜਿਹੜਾ ਬਿਕਰਮ ਮਜੀਠੀਆ ਦਾ ਆਭਾਰ ਹੈ ਰਾਜਨੀਤੀ 'ਚ ਇਹ ਕਿੰਨਾ ਚਿਰ ਪੁਰਾਣਾ ਹੈ ਇਹ ਤਾਂ ਜੀ 15 ਕੁ ਸਾਲ ਪੁਰਾਣਾ ਆ ਆ ਥਰਡ ਟਰਮ ਹੈ ਮੇਰੇ ਖਿਆਲ ਉਹਦੀ ਐਤਕੀ ਚਲੋ ਆਪ ਉੱਥੇ ਇਹਨਾਂ ਦੇ ਫਾਦਰ ਸਾਹਿਬ ਸੀਗੇ ਪੋਲੀਟੀਕਲ ਦਾਦਾ ਜੀ ਅੱਛਾ ਇਹਨਾਂ ਦੇ ਫਾਦਰ ਸੱਤਿਆਜੀਤ ਜਿਹੜੇ ਸੀ ਨਾ ਸੱਤਿਆਜੀਤ ਸਿੰਘ ਉਹ ਨਹੀਂ ਸੀ ਪੋਲੀਟੀਕਲ ਐਕਟਿਵ ਇਹਨਾਂ ਦੇ ਦਾਦਾ ਜੀ ਸਰਦਾਰ ਸੁਰਜੀਤ ਸਿੰਘ ਮਜੀਠੀਆ ਐਕਟਿਵ ਸੀਗੇ ਉਹ ਉੱਥੋਂ ਮੈਂਬਰ ਆਫ ਪਾਰਲੀਮੈਂਟ ਬਣਦੇ ਰਹੇ ਮਜੀਠੇ ਤੋਂ ਕਿਹੜੀ ਪਾਰਟੀ 'ਚੋਂ ਕੋਈ ਯਾਦ ਉਸ ਵੇਲੇ ਤਾਂ ਕਾਂਗਰਸ ਪਾਰਟੀ ਸੀ ਉਦੋਂ ਕਿਹੜੀ ਵੀ BJP ਜਾਂ ਅਕਾਲੀ ਦਲ ਹੈ ਤੁਸੀਂ ਜਿਵੇਂ ਮਤਲਬ 10-12 ਸਾਲ ਦੀ ਉਮਰ 'ਚ ਕਹਿੰਦੇ ਇੰਗਲੈਂਡ ਵੀ ਜਾਏ ਹਾਂ ਉੱਥੇ ਤੁਸੀਂ PR ਸੀ ਕਿਹੜੇ ਸਾਲ 'ਚ ਤੁਸੀਂ ਇੰਗਲੈਂਡ ਗਏ 69 'ਚ 69 ਦੇ ਵਿੱਚ ਅਤੇ ਫਿਰ ਕਿੰਨਾ ਚਿਰ ਰਹੇ ਇੰਗਲੈਂਡ ਤੁਸੀਂ ਉਦੋਂ ਮੈਂ ਰਿਹਾ ਹਾਂ ਕਰੀਬ 1 ਸਾਲ ਅਤੇ ਮੰਨ ਲਓ ਵੀ ਤੁਸੀਂ 69-70 ਦੇ ਵਿੱਚ ਜਾ ਕੇ ਇੰਗਲੈਂਡ ਤੋਂ ਵਾਪਸ ਆ ਗਏ ਅੱਜ ਕੱਲ੍ਹ ਮਾਈਗ੍ਰੇਸ਼ਨ ਦੀ ਪ੍ਰੋਬਲਮ ਆ ਜਿਹੜੀ ਪੰਜਾਬ ਦੇ ਵਿੱਚ ਬਹੁਤ ਹੈ ਠੀਕ ਹੈ ਇਹਨੂੰ ਕਈ ਲੋਕ ਇਹਨੂੰ ਚੰਗਾ ਮੰਨਦੇ ਕਈ ਮਾੜਾ ਮੰਨਦੇ ਕਈ ਕਹਿੰਦੇ ਆ ਕਈ ਬੁੱਧੀਜੀਵੀ ਇਹ ਕਹਿੰਦੇ ਵੀ ਪੰਜਾਬ ਖਾਲੀ ਹੋ ਜੂਗਾ ਵੀ ਠੀਕ ਹੈ ਅਤੇ ਖਾਸ ਕਰਕੇ ਹੁਣ ਤੁਹਾਡੇ MP ਦੇ ਵਿੱਚ ਵੀ ਚੰਗੇ ਸਰਦੇਪੁਰ ਦੇ ਜਿਹੜੇ 200 ਕਿੱਲਿਆਂ ਦੇ ਮਾਲਕ ਆ ਉਹ ਵੀ ਛੱਡ ਕੇ ਜਾਈ ਜਾਂਦੇ ਆ ਅਤੇ ਦੂਜੇ ਪਾਸੇ 2-2 ਕਿੱਲਿਆਂ ਵਾਲੇ ਪੰਜਾਬ 'ਚੋਂ ਵੀ ਜਾਈ ਜਾਂਦੇ ਆ ਠੀਕ ਆ ਤੁਸੀਂ 70 'ਚ ਇਹ ਸਾਰਾ ਕੁਝ ਜਾ ਕੇ ਦੇਖਿਆ ਇਹਨੂੰ ਕਿਵੇਂ ਸਮਝਦੇ ਹੋ ਤੁਸੀਂ ਇਹ ਚੰਗਾ ਮਾੜਾ ਜਾਂ ਸਮੇਂ ਦੀ ਮੰਗ ਆ ਜਾਂ ਕਿਵੇਂ ਤੁਹਾਡਾ ਇਹਦੇ ਬਾਰੇ ਕੀ ਸੋਚਣਾ ਇਹਦੇ 'ਚ ਕਈ ਪਹਿਲੂ ਆ ਜਾਂਦੇ ਆ ਜੀ ਪਹਿਲੂ ਇਸ ਤਰ੍ਹਾਂ ਆ ਜਾਂਦੇ ਆ ਕੋਈ ਬੰਦਾ ਜਾਂਦਾ ਪੈਸੇ ਲਈ ਕੋਈ ਜਾਂਦਾ ਆਪਣੀ ਸੇਫਟੀ ਲਈ ਕੋਈ ਜਾਂਦਾ ਆਪਣੀ ਦਿਮਾਗੀ ਸਕੂਨ ਲਈ ਅੱਛਾ ਲੇਕਿਨ ਫਸਟ ਮੋਟਿਵ ਹਰੇਕ ਦਾ ਪੈਸਾ ਹੁੰਦਾ ਆ ਵੀ ਉੱਥੇ ਜਾ ਕੇ ਕਮਾਈ ਕਰਾਂਗੇ ਚੈਨ ਆਰਾਂਗੇ ਪਰ ਉੱਥੇ ਜਾ ਕੇ ਜਦੋਂ ਉਹ ਸਿਸਟਮ 'ਚੋਂ ਢਲ ਜਾਂਦੇ ਆ ਨਾ ਭਾਈ ਟਾਈਮ ਨਾਲ ਕੰਮ 'ਤੇ ਜਾਣਾ ਜੇ ਰਾਤ ਦੀ ਡਿਊਟੀ ਰਾਤ ਨੂੰ ਜਾਣਾ ਦਿਨ ਦੀ ਡਿਊਟੀ ਦਿਨ ਨੂੰ ਜਾਣਾ ਬਹਾਨਾ ਨਹੀਂ ਗਾ ਇੱਥੇ ਆਪਣਾ ਮਨਮਰਜ਼ੀ ਦੇ ਮਾਲਕ ਆ ਅਤੇ ਉੱਥੇ ਬਹਾਨਾ ਨਹੀਂ ਗਾ ਉਹ ਤੁਹਾਨੂੰ ਸਿਸਟਮ 'ਚ ਜਦੋਂ ਤੁਸੀਂ ਢਲ ਜਾਂਦੇ ਹੋ ਫਿਰ ਤੁਹਾਨੂੰ ਉੱਥੇ ਚੰਗਾ ਲੱਗਣ ਡਿਆ ਪੈਂਦਾ ਆਉਣਾ ਜਾਣਾ ਵੀ ਇੱਕ ਦੂਜੇ ਵੱਲ ਸਿਸਟਮ ਨਾਲ ਹੋ ਜਾਂਦਾ ਇੱਥੇ ਨਹੀਂ ਵੀ ਜਦੋਂ ਮਰਜ਼ੀ ਆਏ ਤੁਰ ਪਏ ਤਾਂ ਮਰਜ਼ੀ ਆਏ ਤਾਂ ਆ ਗਏ ਉਹ ਸਿਸਟਮ ਉੱਥੇ ਨਹੀਂ ਗਾ ਇੱਦਾਂ ਲਗਭਗ ਗੱਲ ਆ ਦੂਜਾ ਗੱਲ ਆ ਵੀ ਤੁਸੀਂ ਸੋਸ਼ਲ ਸਿਕਿਉਰਿਟੀ ਬਾਰੇ ਗੱਲ ਕਰ ਰਹੇ ਜਿਵੇਂ ਆਪਾਂ ਕਹੇ ਫੋਰ ਐਗਜ਼ਾਮਪਲ ਆਪਾਂ ਨੂੰ ਐਂ ਲੱਗਦਾ ਵੀ ਯਾਰ ਕਈ ਵਾਰੀ ਬੰਦਾ ਘੱਟ ਗਿਣਤੀ ਬੰਦੇ ਆ ਕਿਤੇ ਐਂ ਨਾ ਹੋਵੇ ਬਹੁ ਗਿਣਤੀ ਨਾਲ ਕਿਤੇ ਕਲੈਸ਼ ਹੋ ਜੇ ਜਾਂ ਆਪਾਂ ਗੱਲ ਕਰਦੇ ਹਾਂ ਵੀ ਕਈ ਵਾਰੀ ਮੰਨ ਲਓ ਨਸਲ ਰੰਗ ਭੇਦ ਦੇ ਆਧਾਰ 'ਤੇ ਦੁਨੀਆਂ ਦੇ ਭਾਰਤ ਵਿੱਚ ਹੀ ਹੁੰਦਾ ਇਹ ਜ਼ਿਆਦਾਤਰ ਕਹਿੰਦੇ ਇਹ ਕੋਈ ਹੈ ਇਹ 76-77 'ਚ ਇੱਕ ਵਾਰ ਹੋਇਆ ਸੀ ਕਲੈਸ਼ ਅੱਛਾ ਜੀ ਅਤੇ ਆਪਣੇ ਸਿੰਘਾਂ ਨੇ ਉਦੋਂ ਫਿਰ ਇਹ ਹੁੰਦਾ ਹੈ ਨਾ ਸਿਰਫ ਸਿੰਘ ਹੀ ਨਹੀਂ ਹੁੰਦੇ ਜਿਹੜੇ ਆਪਣਾ ਸਾਊਥ ਇੰਡੀਅਨ ਹੁੰਦੇ ਨੇ ਜਾਂ ਨੌਰਥ ਇੰਡੀਅਨ ਹੁੰਦੇ ਨੇ ਜਾਂ ਪਾਕਿਸਤਾਨੀ ਹੁੰਦੇ ਨੇ ਸਾਰੇ ਇਕੱਠੇ ਹੁੰਦੇ ਨੇ ਫਿਰ ਸਾਰੇ ਉਸ ਚੀਜ਼ ਨੂੰ ਫਾਈਟ ਕਰਦੇ ਉਹ ਫਾਈਟ ਬੜੀ ਤਗੜੀ ਹੋਈ ਸੀ ਇੱਕ ਵਾਰ ਉਸ ਤੋਂ ਬਾਅਦ ਇੰਗਲੈਂਡ ਦੇ ਵਿੱਚ ਫਾਈਟ ਨਹੀਂ ਹੋਈ ਮਤਲਬ ਕਦੀ ਕੋਈ ਕਲੈਸ਼ ਨਹੀਂ ਹੋਇਆ ਗੌਰਮੈਂਟਾਂ ਦਾ ਇੰਡੀਆ ਗੌਰਮੈਂਟ ਇਕੁਅਲ ਵੈਂਦੀ ਸਭ ਨੂੰ ਵੇਖਦੀ ਮੰਨ ਲਓ ਆਪਾਂ ਗੱਲ ਕਰੀਏ ਵੀ ਇੱਥੇ ਜਿਹੜਾ ਹੈਗਾ ਖਾਸ ਕਰਕੇ ਜੇ ਮੈਂ ਕਹਾਂ ਇੰਡੀਆ ਦੀ ਜਿਹੜਾ ਹੈਗਾ ਪੋਲੀਟੀਕਲ ਬੰਦੇ ਆ ਉਹ ਧਰਮ ਦੇ ਨਾਂ 'ਤੇ ਵੋਟਾਂ ਮੰਗ ਕੇ ਲੋਕਾਂ ਦੇ ਵਿੱਚ ਆਪ ਖੁਦ ਜਿਹੜਾ ਹੈਗਾ ਆਪਾਂ ਕਹੀਏ ਲੋਕਾਂ 'ਚ ਵੰਡੀਆਂ ਪਾਉਂਦੇ ਆ ਤਾਂ ਤੁਸੀਂ ਕਹਿੰਦੇ ਜੇ ਉੱਥੇ ਲੋਕਾਂ 'ਚ ਵੰਡੀਆਂ ਪਾਏ ਨੇ ਪਰ ਗੌਰਮੈਂਟ 'ਚ ਵੰਡੀਆਂ ਗੌਰਮੈਂਟ 'ਚ ਉੱਥੇ ਜਦੋਂ ਇਲੈਕਸ਼ਨ ਹੁੰਦੇ ਪਤਾ ਨਹੀਂ ਲੱਗਦਾ ਵੀ ਇਲੈਕਸ਼ਨ ਕਦੋਂ ਆ ਇੱਦਾਂ ਮਜ਼ਾਰੇ ਨਹੀਂ ਜਿੱਦਾਂ ਗਲੀ ਗਲੀ ਦੇ ਵਿੱਚ ਝੰਡੇ ਲਾ ਅਤੇ ਰੌਲਾ ਪਾਓ ਜਲੂਸ ਕੱਢੋ ਇੱਦਾਂ ਨਹੀਂ ਅਨਾਊਂਸ ਹੋ ਜਾਣਾ ਵੀ ਫਲਾਣੇ ਪਾਰਕ ਦੇ ਵਿੱਚ ਜਾਂ ਫਲਾਣੇ ਏਰੀਏ ਦੇ ਵਿੱਚ ਮੀਟਿੰਗ ਆ ਉੱਥੇ ਉਹਨੇ ਬੰਦੇ ਨੇ ਸਿੰਪਲ ਜਾਣਾ ਅਤੇ ਸਿੰਪਲ ਆਉਣਾ ਇੱਥੇ ਤਾਂ ਭੂੰ ਕਰਦੀਆਂ ਗੱਡੀਆਂ ਅੱਗੇ ਪਿੱਛੇ ਇਹਨਾਂ ਨੂੰ ਇੰਨਾ ਡਰ ਆ ਅਤੇ ਲੋਕਾਂ ਦੇ ਲਾਇਸੈਂਸ ਕਿਉਂ ਕੈਂਸਲ ਕਰਦੇ ਆ ਇਹ ਵੀ ਛੱਡਣ ਨਾ ਫਿਰ ਆਪਣੀਆਂ ਸਿਕਿਉਰਟੀਆਂ ਨਹੀਂ ਇਹ ਤਾਂ ਹੈ ਅਤੇ ਦੂਜਾ ਜੇ ਆਪਾਂ ਗੱਲ ਕਰੀਏ ਤੁਸੀਂ ਆਹ ਦੇਖਿਆ ਆਪਾਂ ਮੱਧ ਭਾਰਤ ਸੀਗਾ ਜਦੋਂ ਤੁਸੀਂ ਇੱਥੇ ਜ਼ਮੀਨਾਂ ਲਈਆਂ ਹੈ ਨਾ ਜਾਂ ਹੁਣ ਤੱਕ ਹੈ ਕਿਵੇਂ ਦੇਖਦੇ ਹੋ ਮੰਨ ਲਾ ਐਜ ਏ ਸਿਟੀਜ਼ਨ ਆਫ ਇੰਡੀਆ ਵੀ ਤੁਸੀਂ ਆਪਦੇ ਆਪ ਨੂੰ ਇੱਥੇ ਕੀ ਫੇਸ ਕਰਦੇ ਹੋ ਮੰਨ ਲਓ ਮੱਧ ਜਿਵੇਂ ਕਿਉਂਕਿ ਥੋੜ੍ਹਾ ਐਕਟਿਵ ਵੀ ਹੋ ਦੂਜੇ ਨਾਲੋਂ ਮੈਂ ਤੁਹਾਨੂੰ ਤਾਂ ਪੁੱਛਦਾ ਵੀ ਆਪਣੇ ਪੰਜਾਬੀ ਬੰਦੇ ਕਿਉਂਕਿ ਪੰਜਾਬ ਦੇ ਵਿੱਚ ਜਦੋਂ ਵੀ ਰੌਲਾ ਪੈਂਦਾ ਖਾਸ ਕਰਕੇ ਹੁਣ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਮੂਵਮੈਂਟ ਚੱਲੀ ਜਾਂ ਨੈਸ਼ਨਲ ਮੀਡੀਆ ਨੇ ਦਿਖਾਇਆ ਬਵਾਲ ਬਣਿਆ ਉਦੋਂ ਕੀ ਮਨ 'ਚ ਆਉਂਦਾ ਸਾਰੀਆਂ ਚੀਜ਼ਾਂ ਨੂੰ ਉਹ ਜਦੋਂ ਤੋਂ ਦੇਖੋ ਇਹ ਰੂਮ ਇਹ ਸਿਸਟਮ ਸ਼ੁਰੂ ਹੀ ਹੋਇਆ ਨਾ ਨਵਾਂ ਵਾਲਾ ਉਦੋਂ ਤੋਂ ਹੀ ਸਾਡੇ ਦਿਮਾਗ 'ਚ ਮੇਰੇ ਦਿਮਾਗ 'ਚ ਇਹ ਆਉਂਦਾ ਸੀ ਵੀ ਇਹ ਪ੍ਰੀ ਪਲੈਨ ਸਿਸਟਮ ਆ ਮੈਂ ਉਹਦਾ ਨਾਮ ਹੀ ਨਹੀਂ ਲੈਂਦਾ ਮੈਂ ਲੈਣਾ ਚੰਗਾ ਨਹੀਂ ਵੀ ਕੱਲ੍ਹ ਨੂੰ ਕੋਈ ਆਖੇ ਵੀ ਨਾ ਕੋਈ ਲੈਂਦਾ ਬਈ ਉਦੋਂ ਤੋਂ ਹੀ ਮੇਰੇ ਦਿਮਾਗ 'ਚ ਇਹ ਆਉਂਦਾ ਸੀ ਵੀ ਇਹ ਸਿਸਟਮ ਜਿਹੜਾ ਪ੍ਰੀ ਪਲੈਨ ਆ ਤੁਸੀਂ ਇਹ ਦੱਸੋ 8000 ਬੰਦਾ ਜਾਂ 800 ਬੰਦਾ ਚਾਰੇ ਬੰਨੇ ਘੇਰਾ ਪਾਇਆ ਹੋਵੇ ਬਾਅਦ 'ਚ ਬਾਂਹ ਪਾ ਕੇ ਅਤੇ ਬੰਦਾ ਉੱਥੋਂ ਕਿੱਥੋਂ ਨਿਕਲ ਜੂਗਾ ਨਹੀਂ ਉਹ ਤਾਂ ਮੈਂ ਤੁਹਾਡੀ ਗੱਲ ਮੰਨ ਲਈ ਮੈਂ ਕਹਿੰਦਾ ਵੀ ਬਾਹਰ ਬੈਠਾ ਪੰਜਾਬੀ ਇਹ ਗੱਲਾਂ ਬਾਰੇ ਕੀ ਸੋਚਦਾ ਉਹਨੂੰ ਲੱਗਦਾ ਵੀ ਚੰਗਾ ਹੋ ਰਿਹਾ ਜਾਂ ਮਾੜਾ ਹੋ ਰਿਹਾ
ਸਾਡੇ ਵਾਸਤੇ ਮਾੜਾ ਹੋ ਰਿਹਾ, ਬਾਹਰ ਵਾਲਿਆਂ ਵਾਸਤੇ ਮਾੜਾ ਹੋ ਰਿਹਾ, ਜਿਹੜਾ ਮਤਲਬ ਪੰਜਾਬ ਤੋਂ ਬਾਹਰ ਬੈਠੇ। ਹਾਂ, ਇਹ ਕਿਉਂ ਤੁਹਾਡੇ ਵਾਸਤੇ ਕਿਉਂ ਮਾੜਾ ਹੋ ਰਿਹਾ, ਤੁਹਾਨੂੰ ਕੀ ਲੱਗਦਾ? ਦੇਖੋ ਜੀ, ਉਹ ਇਸ ਕਰਕੇ ਕਹਿੰਦੇ ਆ, ਇਹ ਦੇਖੋ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਹਰ ਬੰਦੇ ਦੀ ਸੋਚ ਵੱਖਰੀ ਵੱਖਰੀ ਹੁੰਦੀ ਆ। ਕੋਈ ਇਸ ਗੱਲ ਨੂੰ ਸਮਝਦਾ ਵੀ ਇਹ ਫੇਕ ਆ, ਇਹ ਪ੍ਰੀ ਪਲੈਨ ਆ, ਕੋਈ ਸੋਚਦਾ ਇਹ ਸੱਚੀ ਆ। ਮੈਂ ਤੁਹਾਨੂੰ ਇੱਕ ਇੰਸੀਡੈਂਸ ਦੱਸਦਾ, ਮੈਂ ਬੜਾ ਤਾਜੁਬ ਕਰ ਗਿਆ ਉਸ ਗੱਲ 'ਤੇ, ਹੈਰਾਨ ਹੋ ਗਿਆ, ਅਤੇ ਮੈਂ ਉਹ ਬੰਦੇ ਨੂੰ ਵੀ ਆਖਿਆ। ਜਦੋਂ ਕਿਸਾਨੀ ਮੁੱਦਾ ਚੱਲਿਆ, ਦਿੱਲੀ ਆਣ ਕੇ ਸਿੰਘਾਂ ਨੇ ਮੋਰਚੇ ਲਾਏ, ਆਪਣੇ ਆਪਣੇ ਧਰਨੇ ਦਿੱਤੇ, ਇੱਕ ਡਾਕਟਰ ਨੇ ਮੈਨੂੰ ਇਹ ਫੋਨ ਕਰਕੇ ਪੁੱਛਿਆ ਕਿ ਭਾਈ ਸਾਹਿਬ ਇਹ ਦਿੱਲੀ ਮੇ ਇਹ ਸਭ ਕਿਆ ਹੋ ਰਹਾ ਹੈ, ਅਤੇ ਮੈਂ ਕਿਸਾਨੀ ਮੁੱਦੇ ਕੇ ਉੱਪਰ ਅੰਦੋਲਨ ਹੋ ਰਹਾ ਹੈ, ਬੋਲੇ ਵੋ ਤੋ ਖਾਲਿਸਤਾਨ ਕੀ ਡਿਮਾਂਡ ਕਰ ਰਹੇ ਹੈ। ਮੈਨੇ ਕਿ ਬੜੇ ਸ਼ਰਮ ਕੀ ਬਾਤ ਹੈ, ਮੈਂ ਤੁਮ ਡਾਕਟਰ ਹੋ ਕੇ ਇਹ ਨਹੀਂ ਸੋਚ ਸਕਦੇ ਵੋ ਕਾਹੇ ਕੀ ਡਿਮਾਂਡ। ਉਹ ਬੰਦੇ ਨੇ ਅੱਜ ਤੱਕ ਮੈਨੂੰ ਸ਼ਕਲ ਨਹੀਂ ਵਿਖਾਈ, ਜੇ ਕਿਤੇ ਸਾਹਮਣਾ ਹੋ ਵੀ ਜਾਵੇ ਤਾਂ ਮੂੰਹ ਪਰਾਂ ਕਰਕੇ ਨਿਕਲ ਜਾਂਦਾ। ਇਹੋ ਜਿਹੀ ਸੋਚ ਦੇ ਮਾਲਕ ਵੀ ਹੈਗੇ ਆ ਵੀ ਮੀਡੀਆ ਨੇ ਜੋ ਕਹਿਤਾ ਸੋ ਉਹਨਾਂ ਦੇ ਦਿਮਾਗ 'ਚ ਵੜ ਗਿਆ। ਇਹੋ ਜਿਹੇ ਬੰਦੇ ਵੀ ਹੈਗੇ, ਇਹੋ ਜਿਹੇ ਬੰਦੇ ਜਿਹੜੇ ਨੇ ਉਹ ਫਿਰ ਗਾਂ ਕਿਸੇ ਵੇਲੇ ਕਿਸੇ ਦਾ ਵੀ ਅਗੇਂਸਟ ਜਾ ਸਕਦੇ ਆ। ਅਗਰ ਤੁਸੀਂ ਕਹਿੰਦੇ ਲੋਕਾਂ ਨੂੰ ਭੜਕਾਉਣਾ ਬੜਾ ਸੌਖਾ ਅੱਜ ਕੱਲ੍ਹ, ਇੱਥੇ ਲੋਕਾਂ ਨੂੰ ਭੜਕਾਉਣਾ, ਲੋਕ ਇੱਥੇ ਆਸਤਿਕ ਜ਼ਿਆਦਾ ਨੇ, ਭਾਵੁਕ ਜ਼ਿਆਦਾ ਨੇ, ਅਤੇ ਧਰਮ ਦੇ ਨਾਂ ਦੇ ਉੱਤੇ ਕੋਈ ਵੀ ਬੰਦਾ ਉਹਨਾਂ ਨੂੰ ਵਰਗਲਾ ਸਕਦਾ। ਅਤੇ ਜਿਵੇਂ ਹੁਣ ਇੱਥੇ ਆਪਾਂ ਕਹਿੰਦੇ ਖਾਸ ਕਰਕੇ ਮੱਧ ਪ੍ਰਦੇਸ਼ ਦੇ ਆਪਾਂ ਹੁਣ ਡਬਰਾ ਇਲਾਕੇ 'ਚ ਬੈਠੇ ਹਾਂ, ਹੈ ਨਾ, ਅਤੇ ਇਹ ਆਪਣੇ ਪੰਜਾਬ ਵਾਲਿਆਂ ਦੀ ਸੋਚ, ਕਿਉਂਕਿ ਤੁਸੀਂ ਪੰਜਾਬ ਵੀ ਜਾਂਦੇ ਰਹੇ ਨੇ, ਹੈ ਨਾ, ਦੇਖਿਆ ਜਾਵੇ ਤਾਂ ਪੰਜਾਬ ਦੇ ਲੋਕ ਬੜੇ ਤੰਗ ਹੈ, ਕਿਉਂਕਿ ਉਹ ਕਹਿੰਦੇ ਆ ਯਾਰ ਵੀ ਮੈਂ ਤਾਂ ਇੱਥੇ ਦੇਖਦਾ ਵੀ ਮੋਟਰਾਂ ਦਾ ਵੀ ਜਿਹੜਾ ਹੈਗਾ ਬਿੱਲ ਲੱਗਿਆ ਹੋਇਆ, ਠੀਕ ਹੈ, ਅਤੇ ਇਹ ਮੁੰਡੇ ਕੰਮ ਕੁੰਮ ਕਰਕੇ ਮਤਲਬ ਇੱਕ ਮਤਲਬ ਕਣਕ ਵੀ ਕੱਢ ਲੈਂਦੇ, ਝੋਨਾ ਵੀ ਕੱਢ ਕਹਿੰਦੇ, ਕਈ ਬੰਦੇ ਤਾਂ ਦੋ ਵਾਰੀ ਵੀ ਝੋਨਾ ਕੱਢ ਲੈਂਦੇ ਆ। ਇਹ ਮੈਂ ਕਹਿੰਦਾ ਕਾਮਯਾਬ ਨਾ ਇੱਥੇ ਮੰਡੀ ਹੈ, ਅਤੇ ਨਾ ਇਹਨਾਂ ਕੋਲ ਦੇਖਿਆ ਜਾਵੇ ਤਾਂ ਬਿੱਲ ਵੀ ਭਰਨਾ ਪੈਂਦਾ, ਇਹਦਾ ਕਾਰਨ ਕੀ ਹੈ? ਇੱਥੇ ਬਿਜਲੀਆਂ ਦੇ ਬਿੱਲ ਹੈਗੇ ਆ, ਮੋਟਰਾਂ ਦੇ ਬਿੱਲ ਹੈਗੇ ਆ, ਹਾਂ, ਪਰ ਉੱਥੋਂ ਜਿੰਨੀ ਇੰਨੀ ਸਖਤੀ ਨਹੀਂ ਗੀ, ਮਤਲਬ ਕਿਸੇ ਕੋਲ ਜੇ ਇੱਕ ਕਨੈਕਸ਼ਨ ਆ ਅਤੇ ਉਹ ਦੋ ਮੋਟਰਾਂ ਵੀ ਝੋਨੇ 'ਤੇ ਚਲਾ ਲੈਂਦਾ, ਸਿਆਲ 'ਚ ਨਹੀਂ ਚਲਾਉਂਦਾ, ਠੀਕ ਹੈ, ਕੋਈ ਤਿੰਨ ਵੀ ਚਲਾ ਲੈਂਦਾ, ਪਰ ਲੇਕਿਨ ਇੰਨੀ ਸਖਤੀ ਨਹੀਂ ਗੀ। ਇੱਥੇ ਪਾਬੰਦੀਆਂ ਜਿਹੜੀਆਂ ਨਾ ਪੰਜਾਬ ਨਾਲੋਂ ਬਹੁਤ ਫਰਕ ਆ, ਉੱਥੇ ਬਿਜਲੀ ਕਰਮਚਾਰੀ ਆਣ ਕੇ ਤੁਹਾਨੂੰ ਰਾਹ ਪਾ ਦਿੰਦਾ, ਇੱਥੇ ਜੇ ਇਹੋ ਜਿਹਾ ਬੰਦਾ ਮਿਲ ਪਿਆ ਤਾਂ ਉਹਨੂੰ ਸਿੱਧੀ ਸੀਨੀਅਰ ਬੰਦੇ ਨੂੰ ਜਾ ਕੇ ਸ਼ਿਕਾਇਤ ਕਰੋ ਅਤੇ ਉਹਨੂੰ ਖੜਾ ਕਰ ਲੈਂਦਾ ਵੀ ਤੂੰ ਆਹ ਗੱਲ ਕਿਉਂ ਕੀਤੀ ਹੈ। ਪੰਜਾਬ 'ਚ ਕਿਉਂ ਨਹੀਂ ਇਹ ਗੱਲ, ਉੱਥੇ ਵੀ ਹੋ ਸਕਦੀ ਆ ਵੀ ਉੱਥੇ ਵੀ ਉਹਦੀ ਕਿਸਾਨ ਦੀ ਜਾਂ ਕਿਸੇ ਕੰਜ਼ਿਊਮਰ ਦੀ ਸ਼ਿਕਾਇਤ ਸੁਣ ਸਕਦੇ ਆ, ਉਹ ਨਹੀਂ ਸੁਣਦੇ। ਅਤੇ ਮੰਡੀ ਸਿਸਟਮ ਤੋਂ ਬਿਨਾਂ ਫਿਰ ਇਹਨਾਂ ਬੰਦਾ ਕਿਵੇਂ ਚੱਲਦਾ? ਨਹੀਂ, ਮੰਡੀ ਮੰਡੀ ਮਤਲਬ ਆਪਣੇ ਸਰਕਾਰੀ ਖਰੀਦ ਹੋ ਜਾਂਦੀ, ਸਰਕਾਰੀ ਖਰੀਦ ਕਦੀ ਕਦੀ ਚੱਲਦੀ ਹੈ, ਹੁਣ ਵੀ ਹੈਗੀ ਆ, ਲੇਕਿਨ ਮਾਰਕੀਟ ਰੇਟ ਜ਼ਿਆਦਾ ਹੋਣ ਕਰਕੇ ਲੋਕਾਂ ਨੇ ਉਹਦਾ ਰਜਿਸਟ੍ਰੇਸ਼ਨ ਨਹੀਂ ਕਰਾਇਆ। ਇਸ ਵਾਰ ਤਾਂ ਇਹ ਹੋ ਗਿਆ ਨਾ, ਕਿਉਂਕਿ ਮੰਨ ਲਓ ਇੰਟਰਨੈਸ਼ਨਲ ਮਾਰਕੀਟ 'ਚ ਕਣਕ ਦਾ ਭਾਅ ਹੀ ਵੱਧ ਗਿਆ, ਹਾਂ, ਤਾਂ ਕਰਕੇ ਪਰ ਜਦੋਂ ਪਹਿਲਾਂ ਵਾਲੇ, ਅੱਜ ਤੋਂ ਮੈਂ 2-3 ਸਾਲ ਪਹਿਲਾਂ ਦੀ ਗੱਲ ਕਰਾਂ, ਉਦੋਂ ਫਿਰ ਹਾਲਾਤ ਕਿੱਦਾਂ ਦੇ ਸੀਗੇ ਲੋਕਾਂ ਦੇ? ਰੇਟ ਹਿਸਾਬ ਦਾ ਮਿਲਦਾ ਸੀ ਜੀ, ਜੋ ਲਗਭਗ ਪੰਜਾਬ ਦਾ ਗੌਰਮੈਂਟ ਰੇਟ ਹੁੰਦਾ ਸੀ ਜਿਹੜਾ ਨਾ, ਉਹਦੇ ਤੋਂ ਜੇ ਉੱਚਾ ਨਹੀਂ ਤਾਂ ਥੱਲੇ ਵੀ ਨਹੀਂ ਹੁੰਦਾ, 10-20-50 ਰੁਪਏ ਦਾ ਉੱਚਾ ਨੀਵਾਂ ਚੱਲਦਾ ਰਿਹਾ, ਕਦੇ ਕੋਈ ਐਡਾ ਫਰਕ ਨਹੀਂ ਪਿਆ। ਚਲੋ ਫਿਰ ਮੈਂ ਲਾਸਟ ਦੇ ਵਿੱਚ ਤੁਹਾਡੇ ਤੋਂ ਫਿਰ ਤੋਂ ਉਸੇ ਥਾਂ 'ਤੇ ਚੱਲਦੇ ਹਾਂ ਜਿੱਥੇ ਖਾਣਦਾਨ ਤੋਂ ਸ਼ੁਰੂ ਹੋ ਗਿਆ, ਕਿਉਂਕਿ ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਜਿਹੜੀਆਂ ਆਪਾਂ ਕਹੀਏ ਮਜੀਠੇ ਸਾਹਿਬ ਤੋਂ ਤਾਂ ਪੁੱਛਦੇ, ਕਿਉਂਕਿ ਉਹਨਾਂ ਦਾ ਬਾਹਰ ਦਾ ਵੀ ਐਕਸਪੀਰੀਅੰਸ ਆ, ਅੱਡ ਸਟੇਟ ਦਾ ਵੀ ਐਕਸਪੀਰੀਅੰਸ, ਮੈਂ ਕਿਹਾ ਚਲੋ ਸਾਰੀਆਂ ਚੀਜ਼ਾਂ ਇਕੱਠੀਆਂ ਪੁੱਛ ਲਈਆਂ। ਮਤਲਬ ਹੁਣ ਕਿਸ ਤਰ੍ਹਾਂ ਦੇਖਦੇ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਦਾ ਜਾਂ ਪੰਜਾਬ ਤੋਂ ਬਾਹਰ ਰਹਿੰਦੇ ਲੋਕਾਂ ਦਾ ਕੀ ਹੋਊਗਾ? ਆਉਣ ਵਾਲਾ ਸਮਾਂ ਦੇਖੋ ਜੀ, ਜਿਹੜੇ ਇੱਥੇ ਆਪਣੇ ਸਿੰਘ ਵੱਸਦੇ ਆ, ਜੇ ਪੰਜਾਬ ਵਾਲੇ ਇਹ ਸੋਚਣ ਵੀ ਅਸੀਂ ਖਾਲਿਸਤਾਨ ਬਣਾ ਲਾਂਗੇ ਤਾਂ ਸਾਡੇ ਕੋਲ ਆਉਣਗੇ ਤਾਂ ਨਹੀਂ ਆਉਣਗੇ, ਇਹ ਆਪਣੀ ਦੁਨੀਆ ਵਸਾਈ ਹੈ, ਮੁਸ਼ਕਿਲ ਆ, ਕੋਈ ਛੱਡੇ ਕੋਈ ਵਿਰਲਾ ਹੀ ਛੱਡੂ, ਨਹੀਂ ਤਾਂ ਨਹੀਂ ਛੱਡਣਗੇ। ਅਤੇ ਜਿਹੜੇ ਮੰਨ ਲਓ ਜਿਹੜੇ ਬਾਹਰ ਜਾ ਵੜੇ, ਉਹ ਵਾਪਸ ਆਉਣਾ ਚਾਹੁਣਗੇ ਤਾਂ ਨਹੀਂ ਆਉਂਦੇ, ਉਹ ਵੀ ਤੁਹਾਡੇ ਹਿਸਾਬ ਨਾਲ ਕੀ ਹੋਣਾ? ਉਹਨਾਂ ਦਾ ਹੁਣ ਤੁਸੀਂ ਇਹ ਵੀ ਕਹਿੰਦੇ ਵੀ ਪੰਜਾਬ 'ਚ ਪਾਲੀ ਇੰਨੀ ਸਸਤੀ ਕਿਉਂ ਹੋਣ ਰਹੀ ਆ? ਕਿਉਂਕਿ ਵੇਚਣ ਵਾਲੇ ਸਾਰੇ ਆ, ਖਰੀਦਣ ਵਾਲਾ ਕੋਈ ਨਹੀਂ। ਉਹ ਕਿਉਂ ਨਹੀਂ ਇੱਦਾਂ? ਰੀਜ਼ਨ ਇੱਕ ਇਹੋ ਹੀ ਨਹੀਂ ਵੀ ਉਹ ਬਾਹਰ ਜਾ ਕੇ ਸੈੱਟ ਹੋ ਗਏ, ਇੱਕ ਰੀਜ਼ਨ ਇਹ ਵੀ ਆਉਂਦੀ ਹੈ, ਗੌਰਮੈਂਟ ਜਿਹੜੀ ਹੈ ਨਾ ਹਰ ਬੰਦੇ ਨੂੰ ਟੋਰਚਰ ਦਾ ਤਰੀਕਾ ਅੱਡ ਅੱਡ ਆ, ਇਨਸਕਿਉਰਿਟੀ ਫੀਲ ਹੁੰਦੀ ਹੈ, ਇਨਸਕਿਉਰਿਟੀ ਆ ਉਹਨਾਂ ਦੀ ਪੈਲੀ ਦੇ ਉੱਤੇ, ਕੋਈ ਪੋਲੀਟੀਕਲ ਬੰਦਾ ਜਾਂ ਕੋਈ ਗੈਂਗਸਟਰ ਆਣ ਕੇ ਕਬਜ਼ਾ ਕਰ ਲੈਂਦਾ, ਮੁੜ ਕੇ ਤੁਸੀਂ ਕਾਗਜ਼ ਲਏ ਅਦਾਲਤਾਂ ਦੇ ਚੱਕਰ ਖਰੀ ਫਿਰਦੇ ਰਹੋ, ਇਹ ਕੀ ਮਤਲਬ? ਨਹੀਂ ਇੱਕ, ਹਾਂ ਇਹ ਪੁੱਛਣਾ ਸੀਗਾ ਤੁਹਾਡੇ ਤੋਂ ਵੀ ਗੱਲ ਹੈ, ਜਿਵੇਂ MP ਦੇ ਵਿੱਚ ਕਦੇ ਹੋਇਆ ਵੀ ਜ਼ਮੀਨ ਕਿਸੇ ਨੇ ਖਰੀਦ ਲਈ, ਮੰਨ ਲਓ ਘੱਟ ਗਿਣਤੀ ਨੇ, ਅਤੇ ਉਹਦੇ ਉੱਤੇ ਕਿਸੇ ਬਹੁ ਗਿਣਤੀ ਦੇ ਬੰਦੇ ਨੇ ਕਬਜ਼ਾ ਕਰ ਲਿਆ, ਇੱਥੇ ਵੀ ਚੱਕਰ ਚੁੱਕਰ ਹੋ ਗਿਆ, ਹੋ ਜਾਂਦਾ, ਅਤੇ ਇੱਥੇ ਅਜੇ ਤੱਕ ਸੇਫ ਹੀ ਹੈ ਕੰਮ? ਇੱਥੇ ਜੀ ਸੇਫ ਆ, ਅਜੇ ਤੱਕ ਸੇਫ ਹੈ, ਹਾਂ।
सो मैं आस करता तुहानू यह जिहड़ी हैगी आ आपां गल करके गलबात चंगी लगी होनी कारण क्योंकि समा थोड़ा तो बाकी अपने जिहड़े वीडियो देखने वाले बंदे वह भी 7-8 मिनट तो बाद फिर है ना उंगन जे लग पैंदे। सो मैं थोड़ी जी आप एक पंच ही झात आ मजीठिया खानदान ते पाउण दी कोशिश कीती उह तों बिना जिहड़े बाहर रहिंदे पंजाबी ठीक आ उह की सोचदे उहनां दी की सोच आ उहदे बारे गलबात करन दी कोशिश कीती। मैं आस करदा कि तुहानू इह गलबात चंगी लगी होगी। धन्नवाद मनीष मजीठिया साहब। मोस्ट वेलकम जी।